ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਪਾਣੀ ਪਿਆ ਰਹੇ ਸੀ। ਮੈਂ ਸੋਚਿਆ ਚੱਲ ਆਪਣੇ ਭੈਣ ਭਰਾਵਾਂ ਨਾਲ ਵੀਡੀਓ ਸਾਂਝੀ ਕਰੀ ਜਾਵੇ। ਵਾਹਵਾ ਟਾਈਮ ਹੋ ਗਿਆ ਸੀ ਵੀਡੀਓ ਨਹੀਂ ਬਣੀ ਸੀ। ਮੈਂ ਕਿਹਾ ਨਾਲੇ ਪਾਣੀ ਪਿਆ ਲਾਂਗੇ, ਨਾਲੇ ਵੀਡੀਓ ਬਣਾ ਲਾਂਗੇ ਨਿੱਕੀ ਜੀ, ਅਤੇ ਸਾਰੇ ਭੈਣ ਭਰਾਵਾਂ ਨੂੰ ਦਿਖਾਵਾਂਗੇ। ਅਤੇ ਸਾਰਿਆਂ ਨੂੰ ਹੋਰ ਦੱਸੋ, ਸਾਰੇ ਠੀਕ ਹੈ? ਫਿਰ ਆਪਾਂ ਪਾਣੀ ਪਿਆ ਕੇ ਫਰਸ਼ ਧੋ ਕੇ ਚਾਚੇ ਨਾਲ ਸਾਗ ਚਾਚਾ ਚੀਰੀ ਜਾਂਦਾ ਸੀ, ਆਪਾਂ ਸਾਗ ਚਰਾਉਣ ਉੱਠ ਗਏ। ਅਤੇ ਸਾਗ ਥੋੜ੍ਹਾ ਜਿਹਾ ਰਹਿੰਦਾ ਸੀ ਅਤੇ ਆਪਾਂ ਸਾਗ ਚਰਾ ਕੇ ਅਤੇ ਉੱਧਰ ਬੱਕਰੀਆਂ ਦੀ ਮਿਸਤਰੀ ਲੱਗਿਆ ਪਿਆ ਸੀ, ਬੱਕਰੀਆਂ ਵਾਲੀ ਬਾੜੀ ਬਣਾ ਰਹੇ ਸੀ। ਅਤੇ ਆਪਾਂ ਉੱਧਰ ਅਸੀਂ ਤੁਹਾਨੂੰ ਦਿਖਾਵਾਂਗੇ ਆਪਾਂ ਬਾੜੀ ਬੱਕਰੀਆਂ ਦੀ, ਅਤੇ ਸਾਰੇ ਭੈਣਾਂ ਭਰਾਵਾਂ ਨੂੰ। ਅਤੇ ਹੋਰ ਦੱਸੋ, ਸਾਰੇ ਠੀਕ ਹੈ? ਆਪਾਂ ਲੈ ਕੇ ਚੱਲਦੇ ਹਾਂ ਤੁਹਾਨੂੰ ਬੱਕਰੀਆਂ ਵਾਲੀ ਬਾੜੀ ਦਿਖਾਵਾਂਗੇ। ਨਾਲੇ ਪਾਥੀਆਂ ਵਾਲਾ ਥਾਂ ਬਣਾਉਣਾ ਅਸੀਂ ਥੋੜ੍ਹਾ ਜਿਹਾ ਬੱਕਰੀਆਂ ਵਾਲੇ ਦੇ ਨਾਲ ਹੀ ਬਣਾਇਆ। ਉਹ ਆਹ ਖਿਆਲੀ ਵਾਲੇ ਤੋਂ ਗੁਰਪ੍ਰੀਤ ਮਿਸਤਰੀ ਆ, ਇਹਨੇ ਬਣਾਇਆ ਬੱਕਰੀਆਂ ਵਾਲੀ ਬਾੜੀ ਤਿਆਰ ਕਰੀ ਆ, ਅਤੇ ਤੁਹਾਨੂੰ ਅੰਦਰੋਂ ਵੀ ਦਿਖਾਵਾਂਗੇ ਆਪਾਂ। ਦੱਸੋ ਕਿਵੇਂ ਬਣੀ ਆ ਬਾੜੀ ਅੰਦਰੋਂ? ਅਜੇ ਗੇਟ ਲਾਉਣ ਵਾਲੇ ਪਏ ਆ, ਆਪਾਂ ਛੱਡਾਂਗੇ 1-2 ਦਿਨਾਂ ਤੱਕ ਬਾਰੀਆਂ। ਸਾਰਿਆਂ ਨੇ ਸ਼ੇਅਰ ਅਤੇ